This is actually not a question, it's a request. In Atma Ka Safar, it says, souls are sent on earth by God. But when God knows, it's not easy to get back to Sachkhand when there's so much suffering going on in the world and we find no way to come out of it. Why is He sending more souls on earth? The tendency of a human being is always to, point the finger at somebody else. Now, if we are here, it is because of our karmas, beta. We did the karmas. Nobody forced us to do anything better. So we are here to finish those karmas and reach the purity so that we can merge back with the Father. If anybody is delaying the process, it is us, not him. So the cycle is continuing because of the karmic cycle. Karma stems from our actions. So you forget the others. Have we stopped doing wrong things? We know what karma is. We know what good and bad is. Has it made us stop taking those actions? And if, what is karma? Karma is action and reaction, cause and effect. So for every action you take, there's going to be a reaction. Isn't there? Isn't that the law of science? So we have brought it upon ourselves. It is not that he is punishing us, beta. Parents don't like to punish their children. But if the child insists on putting his hand in the fire, then his hand is going to burn. Thank you, Babaji. ਸੋਈ ਬਾਬਾ ਜੀ ਲੱਖ ਲੱਖ ਸ਼ੁਕਰ ਹੈ ਮਾਲਕਾ ਤੇਰਾ ਮੌਕਾ ਦਿੱਤਾ ਬਾਬਾ ਜੀ। ਬਾਬਾ ਜੀ ਪਹਿਲਾਂ ਨਵਾਂ ਜਦੋਂ ਨਾਮ ਸਿਮਰਨ ਲਿਆ ਭੈਣ ਸਿਮਰਨ ਲਿਆ ਮਨ ਬਹੁਤ ਲੱਗਦਾ ਸੀ ਬਾਬਾ ਜੀ। ਬਾਬਾ ਜੀ ਹੁਣ ਪਤਾ ਨਹੀਂ ਕੀ ਗੱਲ, ਹੁਣ ਬੈਠੀ ਦਾ 5 ਮਿੰਟ ਬੈਠੀ ਦਾ ਬਾਅਦ ਚ ਕੋਈ ਨਾ ਕੋਈ ਦਿਮਾਗ 'ਚ ਗੱਲ ਆ ਜਾਂਦੀ ਆ, ਨਹੀਂ ਹੁੰਦਾ ਬਾਬਾ ਜੀ, ਕੀ ਕਰੀਏ ਇਹਦੇ ਵਾਸਤੇ? ਬੇਟਾ ਆਪਾਂ ਦੇਖੋ, ਆਪਾਂ ਭਜਨ ਸਿਮਰਨ ਕਰਨਾ ਹੈ ਮਾਲਕ ਦਾ ਹੁਕਮ ਮੰਨ ਕੇ, ਹੁਕਮ ਮੰਨੀਏ ਪਾਈਏ। ਸੋ ਮਹਾਰਾਜ ਜੀ ਕਿਆ ਕਰਦੇ ਸੀ, ਮਨ ਲੱਗੇ ਜਾਂ ਨਾ ਲੱਗੇ ਤੁਸੀਂ ਬੈਠੋ। ਇਹ ਮਨ ਦਾ ਖੇਲ ਹੈ ਬੇਟਾ, ਨਹੀਂ ਇਹ ਮਨ ਦੀ ਚਾਲ ਹੈ। ਉਹ ਅਲੱਗ-ਅਲੱਗ ਚੀਜ਼ਾਂ ਤੁਹਾਡੇ ਸਾਹਮਣੇ ਰੱਖੂਗਾ ਕਿ ਤੁਹਾਡਾ ਮਨ ਭਟਕ ਜੇ। ਤੁਸੀਂ ਬੈਠੋ, ਤੁਸੀਂ ਕਰੋ, ਔਰ ਜੇ ਆਪਾਂ ਬੈਠਣ ਦੀ ਆਦਤ ਪਾ ਲਾਂਗੇ ਨਾ ਆਪਣੇ ਆਪ ਮਨ ਸੂਤ ਆ ਜਾਊਗਾ। ਠੀਕ ਆ ਬਾਬਾ ਜੀ। ਦੂਜਾ ਸਵਾਲ ਬਾਬਾ ਜੀ, ਬਾਬਾ ਜਿੱਦਾਂ ਫਿਲੀਪੀਨ ਦੇ ਵਿੱਚ ਕੰਮ ਕਰਦੇ ਆ, ਹਰੇਕ ਚੀਜ਼ ਦਾ ਰੇਟ ਡਬਲ ਲਾਈਦਾ ਬਾਬਾ ਜੀ, ਉਹਦੇ ਕਰਮ ਬੰਦੇ ਬਾਬਾ ਜੀ? ਬੇਟਾ ਜੋ ਜਾਇਜ਼ ਹੈ ਉਹ ਕਰੋ, ਆਪਾਂ ਕਿਸੇ ਦਾ ਫਾਇਦਾ ਨਹੀਂ ਉਠਾਣਾ, ਜੋ ਜਾਇਜ਼ ਹੈ ਉਹ ਕਰੋ ਤੁਸੀਂ। ਹੁਣ ਮੈਨੂੰ ਤੁਹਾਡੀ ਦੁਕਾਨਦਾਰੀ ਦਾ ਨਹੀਂ ਪਤਾ, ਮਗਰ ਜੋ ਜਾਇਜ਼ ਹੈ ਉਹ ਜ਼ਰੂਰ ਲਾਓ, ਕਿਉਂਕਿ ਆਪਾਂ ਜੋ ਵੀ ਕਾਰੋਬਾਰ ਕਰਦੇ ਆਂ ਉਹ ਆਪਣੇ ਫਾਇਦੇ ਵਾਸਤੇ ਕਰਦੇ ਆਂ, ਮਗਰ ਆਪਾਂ ਫਾਇਦਾ ਨਹੀਂ ਉਠਾਉਣਾ ਕਿਸੇ ਦਾ। ਬੇਟਾ ਲੱਖ ਲੱਖ ਸ਼ੁਕਰ ਹੈ ਮਾਲਕਾ ਤੇਰਾ, ਲੱਖ ਲੱਖ ਸ਼ੁਕਰ ਹੈ ਤੇਰਾ। Radha Swami Babaji. ਰਾਜ swami beta. Babaji, I don't have any question. I have just a request for you that why are you playing hide and seek with me? ਕਿਉਂਕਿ ਜਿਹਦੇ ਲਈ ਅਸੀਂ ਬੈਠਦੇ ਆ ਉਹ ਤਾਂ ਨਹੀਂ ਆਉਂਦੇ, ਜਿਨ੍ਹਾਂ ਲਈ ਨਹੀਂ ਬੈਠਦੇ ਅਸੀਂ ਉਹ ਭਾਵੇਂ ਮਿਲੇ ਵੀ ਨਹੀਂ, ਉਹਨਾਂ ਨੂੰ ਇੱਕ ਵਾਰੀ ਮਿਲੇ ਆ ਬਸ ਉਹ ਸਾਹਮਣੇ ਆ ਜਾਂਦੇ ਆ। Why are you not coming there? ਬੇਟਾ ਧਿਆਨ ਦਾ ਔਰ ਦੇਖਣ ਦਾ ਅਲੱਗ-ਅਲੱਗ ਮਕਸਦ ਹੈ। ਸੋ ਆਪਾਂ ਕਿਉਂਕਿ ਦੁਨੀਆ ਵਿੱਚ ਮਨ ਫੈਲਿਆ ਹੋਇਆ ਹੈ, ਦੁਨੀਆਦਾਰੀ ਵਿੱਚ ਫਸੇ ਹੋਏ हैं, ਇਸ ਕਰਕੇ ਜਿਨ੍ਹਾਂ ਨੂੰ ਵੀ ਆਪਾਂ ਰੋਜ਼ਮਰਾ ਜ਼ਿੰਦਗੀ 'ਚ ਦੇਖਦੇ ਹਾਂ ਉਹਨਾਂ ਦੀ ਸ਼ਕਲ ਸਾਹਮਣੇ ਆ ਜਾਂਦੀ ਹੈ। ਧਿਆਨ ਦਾ ਪਿਛੋੜਾ ਹੈਗਾ ਇਕਾਗਰਤਾ ਦੇ ਨਾਲ। ਜਿੰਨਾ ਚਿਰ ਸਾਡੇ ਮਨ ਵਿੱਚ ਇਕਾਗਰਤਾ ਨਹੀਂ ਆਊਗੀ, ਧਿਆਨ ਨਹੀਂ ਆਊਗਾ ਬੇਟਾ। ਸੋ ਇਸ ਕਰਕੇ ਆਪਾਂ ਸਿਮਰਨ ਦੇ ਉੱਤੇ ਆਪਣਾ ਰੱਖਣਾ ਹੈ ਸਾਰਾ, ਔਰ ਜੇ ਸਿਮਰਨ ਕਰਾਂਗੇ ਇਕਾਗਰਤਾ ਆਊਗੀ, ਆਪਣੇ ਆਪ ਧਿਆਨ ਆਊਗਾ। ਬਾਬਾ ਜੀ ਇੱਕ ਹੋਰ ਗੱਲ, ਜਦੋਂ ਮੈਂ ਬੈਠਣਾ ਆ ਤੇ ਇਹੀ ਗੱਲਾਂ ਰਿਕਾਲ ਹੋਈ ਜਾਣੀਆਂ, ਮੈਨੂੰ ਕੰਸੈਂਟਰੇਟ ਨਹੀਂ ਮੈਂ ਹੋ ਪਾਉਣਾ, ਇਹੀ ਗੱਲਾਂ ਬਾਰ-ਬਾਰ ਚੱਲੀ ਜਾਣੀਆਂ ਕਿ ਮੈਂ ਇਦਾਂ ਪੁੱਛਿਆ। ਸਾਰੀ ਉਮਰ ਹੀ ਆਪਾਂ ਗੱਲਾਂ ਵਿੱਚ ਫਸੇ ਹੋਏ ਆ, ਆਪਾਂ ਗੱਲਾਂ ਤੋਂ ਅੱਗੇ ਨਿਕਲਣਾ। ਉਹਦੇ ਸਾਹਮਣੇ ਕੋਈ ਗੱਲ ਨਹੀਂ ਗੀ। ਜਦੋਂ ਪਿਆਰ ਹੁੰਦਾ ਹੈ ਉਦੋਂ ਗੱਲਾਂ ਨਹੀਂ ਹੁੰਦੀਆਂ।
ਸੋ ਇਸ ਕਰਕੇ ਆਪਾਂ ਤਾਂ ਉਸ ਪਿਆਰ ਦੇ ਦਾਇਰੇ ਵਿੱਚ ਆਣਾ ਹੈ ਕਿ ਆਪਾਂ ਇਹਨਾਂ ਲਫ਼ਜ਼ਾਂ ਦੇ ਦੌਰ ਤੋਂ ਅੱਗੇ ਨਿਕਲ ਕੇ ਆਪਾਂ ਸ਼ਬਦ ਦੇ ਦਾਇਰੇ ਵਿੱਚ ਆਈਏ। Thank you, Radha Swami Babaji. Swami Babai. Babai, my question is about related to the studies and to the focusing upon the career. So probably I'm about to finish my studies on coming up into next year, but I haven't decided yet. Should I continue to do my MBA like into law or focusing upon career? I'm quite ਬੇਟੇ confused. ਤੁਹਾਡੇ ਉੱਤੇ ਮਨਸਰ ਹੈਗਾ ਕਿ ਤੁਹਾਨੂੰ ਕੀ ਅੱਗੇ ਤੁਸੀਂ ਕੀ ਚਾਹੁੰਦੇ ਹੋ ਬੇਟਾ। ਹਰੇਕ ਦਾ ਜ਼ਿੰਦਗੀ 'ਚ ਆਪਣਾ ਆਪਣਾ ਲਕਸ਼ ਹੁੰਦਾ ਹੈ। ਇਸ ਕਰਕੇ ਮਾਂ-ਬਾਪ ਨਾਲ ਸਲਾਹ ਕਰੋ ਔਰ ਉਸ ਹਿਸਾਬ ਦੇ ਨਾਲ ਕਦਮ ਚੁੱਕੋ। Okay, Babai, one more question. It's related about like, okay, I know there is a balancing about in a life and also in the spiritual, right? But in coming days, we also have to look forward into ourselves, right? And how could we decide on that path? Beta, everything in life is need based. So whenever we experience a need for something, then we work towards that. So similarly, where spirituality is concerned, slowly as you get into life with your responsibilities, you will see that life is much more than what we make it out to be. And when we feel that need, automatically we will turn towards spirituality to get that inner peace. So it's probably like we are going to focusing upon needs and wants, that there is a similarities. It's not a question of you focusing. It's something very, very natural. Everything that you do stems from a need. You want to be clean, you go and have a bath. You want to sustain your body, go and eat food. So everything is stemming from a certain need, consciously or subconsciously. So similarly, there will be a time when you will feel the need for spirituality, when you will feel the need for inner peace, when you will feel the need for happiness. And that then helps you to work towards the spiritual objective. Thank you. Radha Swami Babaji, I like to believe that my self-control is good, but I'm scared I won't be able to resist temptation when I go abroad for university, being surrounded with so much people, different personalities and everything. And over here, I also have the fear of my parents, like I'm coming home to my parents, but over there, I have no one to supervise me. So what are some things that are like, I can do to like remember that, to keep my self-control or to resist temptation? Peter, like I said, everything stems from a need. Now, we should be mature enough. You have reached that stage where you have to start thinking for yourself. Parents are not going to be always there. They have put their trust in you, and that's why they are sending you there. Now, if you don't see what is good and bad for you, you will have to suffer the consequences, beta. So sometimes we take hasty decisions, but then we have to pay the price of that. So every step that you take, you must think about it and then take the step. That is what maturity is all about. That is what experiencing life is all about. Learning to stand on your own feet and taking the right decision. Because better consequences we will have to shoulder. Parents can guide you, but they can't live your life for you. So you have to learn to take the right decisions and to do the right thing. They are putting all their trust in you. And you have to learn to stand up to that trust, beta. Okay, thank you. ਬਾਬਾ ਜੀ ਮੈਂ ਪੁੱਛਣਾ ਸੀ, ਤਾਂ ਵਿਧੀ ਅਨੁਸਾਰ ਮੈਂ ਬੈਠਦਾ ਸੀ ਪਹਿਲਾਂ ਤੇ ਥੋੜਾ ਫੀਲ ਵੀ ਹੁੰਦਾ ਸੀ, ਫਿਰ ਮੈਂ ਉਹ ਸਤਸੰਗੀ ਨਾਲ ਇੱਕ ਨਾ ਮੈਂ ਇਹਦੇ ਸ਼ੇਅਰ ਕਰ ਲਈ ਉਹ ਗੱਲ, ਤੇ ਉਸ ਤੋਂ ਬਾਅਦ ਫੀਲ ਨਹੀਂ ਉਹ ਬਣਿਆ ਮੁੜ ਕੇ। ਤੇ ਬੇਟਾ ਮਾਲਿਕ ਕੋਈ ਚੀਜ਼ ਦੇ ਕੇ ਵਾਪਸ ਨਹੀਂ ਲੈਂਦਾ। ਮਾਲਿਕ ਦੇ ਘਰ ਵਿੱਚ ਕਿਸੇ ਚੀਜ਼ ਦੀ ਕਮੀ ਨਹੀਂ ਕਿ ਉਹਨੇ ਇੱਕ ਤੋਂ ਲੈ ਕੇ ਦੂਜੇ ਨੂੰ ਦੇਣੀ ਹੈ। ਹੁਣ ਜੇ ਸਾਨੂੰ ਕਦਰ ਨਹੀਂ ਪਈ ਤਾਂ ਮਤਲਬ ਹੈ ਕਿ ਅਸੀਂ ਉਸ ਦੇ ਤਰਫੋਂ ਆਪਣਾ ਮੂੰਹ ਮੋੜ ਲਿਆ। ਹੁਣ ਦੇਖੋ ਮੈਂ ਤੁਹਾਡੇ ਸਾਹਮਣੇ ਆ, ਮੇਰੀ ਸ਼ਕਲ ਦਿਖਾਈ ਦੇ ਰਹੀ ਹੈ, ਤੁਸੀਂ ਆਪਣਾ ਚਿਹਰਾ ਦੂਜੇ ਪਾਸੇ ਮੋੜ ਕੇ ਕਹੋ ਜੀ ਕਿੱਥੇ ਚਲੇ ਗਏ, ਮੈਂ ਤਾਂ ਨਹੀਂ ਗਿਆ। ਤੁਸੀਂ ਆਪਣਾ ਧਿਆਨ ਦੂਜੇ ਪਾਸੇ ਕਰ ਲਿਆ।
ਸੋ ਆਪਾਂ ਬੇਟਾ ਉਹਦੀ ਦਇਆ ਹਜ਼ਮ ਕਰਨੀ ਹੈ, ਉਹਦਾ ਸ਼ੁਕਰ ਕਰਨਾ ਹੈ। ਆਪਾਂ ਡੋਂਡੀ ਪਿੱਟਾਂਗੇ, ਹੁਣ ਘਰ 'ਚ ਕੋਈ ਕੀਮਤੀ ਚੀਜ਼ ਹੈ, ਤੁਸੀਂ ਡੋਂਡੀ ਪਿੱਟੋਗੇ ਕਿ ਸੰਭਾਲ ਕੇ ਰੱਖੋਗੇ ਬੇਟਾ? ਜਿਹਦਾ ਸੇਵਾ ਤੇ ਆਉਂਦੇ ਸਤਸੰਗੀਆਂ ਨਾਲ ਉਹ ਸ਼ੇਅਰ ਹੋ। ਬੇਟਾ ਅੱਗੇ ਦੇਖੋ, ਇਹ ਨਾ ਸੋਚੋ ਕਿ ਮਾਲਿਕ ਨੇ ਲੈ ਲਈ, ਸਾਡਾ ਧਿਆਨ ਦੂਜੇ ਪਾਸੇ ਹੋ ਗਿਆ, ਧਿਆਨ ਵਾਪਸ ਲਿਆਵਾਂਗੇ, ਉਹੀ ਬਖਸ਼ਿਸ਼ ਫੇਰ ਹੋ ਜੂਗੀ। ਬਾਬਾ ਜੀ ਆਪਾਂ ਨੂੰ ਕੋਈ ਜਿੱਦਾਂ ਹੁਕਮ ਦਿੰਦਾ, ਉਹ ਹੁਕਮ ਤੋਂ ਬਾਅਦ ਉਹ ਕਿਸੇ ਨੂੰ ਹਾਰਟ ਹੁੰਦਾ ਪਿਆ, ਫਿਰ ਉੱਤੇ ਆਪਾਂ ਕੀ ਕਰਨਾ ਚਾਹੀਦਾ? ਬੇਟਾ ਜੋ ਵੀ ਜ਼ਿੰਮੇਵਾਰੀ ਸੌਂਪੀ ਗਈ ਹੈ, ਹੁਣ ਜਿਵੇਂ ਆਪਾਂ ਨੌਕਰੀ ਕਰਦੇ ਹਾਂ, ਨੌਕਰੀ 'ਚ ਸਾਨੂੰ ਕੋਈ ਹੁਕਮ ਦਿੱਤਾ ਗਿਆ, ਆਪਾਂ ਤਾਂ ਜ਼ਿੰਮੇਵਾਰੀ ਨਿਭਾਣੀ ਹੈ ਨਾ ਬੇਟਾ। ਹੁਣ ਜੋ ਵੀ ਤੁਸੀਂ ਕਰੋਗੇ ਸਾਰੀ ਦੁਨੀਆ ਨੂੰ ਤਾਂ ਚੰਗਾ ਨਹੀਂ ਲੱਗਣਾ ਬੇਟਾ। ਇਸ ਕਰਕੇ ਜੋ ਵੀ ਆਪਾਂ ਜ਼ਿੰਮੇਵਾਰੀ ਚੁੱਕੀ ਹੈ, ਆਪਾਂ ਉਹ ਜ਼ਿੰਮੇਵਾਰੀ ਨਿਭਾਣੀ ਹੈ ਬੇਟਾ। ਜੋ ਜਿਨ੍ਹਾਂ ਨੇ ਹੁਕਮ ਦਿੱਤਾ ਉਹ ਕਰਮ ਉਹਨਾਂ ਦੇ ਬਣੋਗੇ ਜਾਂ ਜਿਹੜਾ ਕਰ ਰਿਹਾ ਉਹਨਾਂ ਦੇ ਬਣੋਗੇ? ਬੇਟਾ ਆਪਾਂ ਕਾਹਨੂੰ ਇਹਦੇ 'ਚ ਪੈਣਾ ਹੈ? ਕੋਸ਼ਿਸ਼ ਕਰੋ ਕਿ ਆਪਾਂ ਨਾ ਕਿਸੇ ਦਾ ਦਿਲ ਦੁਖਾਈਏ, ਆਪਣੇ ਵੱਲੋਂ ਸਹੀ ਕਰੀਏ, ਮਗਰ ਜੋ ਜ਼ਿੰਮੇਵਾਰੀ ਚੁੱਕੀ ਹੈ ਉਹ ਤਾਂ ਨਿਭਾਣੀ ਪਊਗੀ ਬੇਟਾ। ਬਾਬਾ ਜੀ ਰਾਜ ਸਵਾਮੀ, ਬਾਬਾ ਜੀ ਭਜਨ ਸਿਮਰਨ ਤੇ ਬੈਠਦੇ ਆ ਪਰ ਰੈਗੂਲਰ ਨਹੀਂ ਬੈਠ ਹੁੰਦਾ। ਜੇ ਰੈਗੂਲਰ ਬਹਿੰਦੇ ਆ ਤਾਂ ਟਾਈਮ ਨਹੀਂ ਪੂਰਾ ਦੇ ਹੁੰਦਾ। ਇੱਕ ਬੇਟਾ ਹੈ ਮੇਰਾ 2.5 ਸਾਲ ਦਾ, ਜਦੋਂ ਵੀ ਮੈਂ ਉੱਠਣਾ ਸਵੇਰ ਨੂੰ 3, 3:30, 4 ਜਦੋਂ ਵੀ ਉੱਠਣਾ, ਉਹਨੇ ਥੋੜੀ ਦੇਰ ਬਾਅਦ ਨਾਲ ਹੀ ਉੱਠ ਕੇ ਬਹਿ ਜਾਣਾ। ਫਿਰ ਉਹਨੂੰ ਮੈਂ ਗੋਦੀ 'ਚ ਬੈਠ ਕੇ ਬਿਠਾਲ ਕੇ ਫਿਰ ਹੀ ਭਜਨ ਸਿਮਰਨ ਕਰਦੀ ਆ। ਤੇ ਧਿਆਨ ਤਾਂ ਠੀਕ ਮਤਲਬ ਹੈ ਬੇਟਾ, ਭਜਨ ਸਿਮਰਨ ਜ਼ਰੂਰ ਕਰੋ। ਸਾਰੀ ਉਮਰ ਤਾਂ ਉਹਨੇ 2.5 ਸਾਲ ਦਾ ਨਹੀਂ ਰਹਿਣਾ। ਹਾਂਜੀ ਜਿਵੇਂ ਜਿਵੇਂ ਵੱਡਾ ਹੋਊਗਾ ਆਪਣੇ ਆਪ ਤੁਹਾਨੂੰ ਮੌਕਾ ਮਿਲ ਜੂਗਾ। ਹਾਂਜੀ ਜਿੰਨਾ ਚਿਰ ਬੱਚੇ ਛੋਟੇ ਹੈਗੇ ਆ, ਕੋਈ ਫਰਕ ਨਹੀਂ ਪੈਂਦਾ ਕਿ ਗੋਦੀ 'ਚ ਪਾ ਕੇ ਆਪਾਂ ਭਜਨ ਸਿਮਰਨ ਕਰ ਲਈਏ, ਮਗਰ ਹਾਂਜੀ ਬੇਟਾ ਵਕਤ ਜ਼ਰੂਰ ਕੱਢਣਾ ਹੈ, ਧਿਆਨ ਜ਼ਰੂਰ ਲਗਾਉਣਾ। ਹਾਂਜੀ, ਪਰ ਬਾਬਾ ਜੀ ਟਾਈਮ ਪੂਰਾ ਨਹੀਂ ਦੇ ਹੋ ਪਾਉਂਦਾ। ਨਹੀਂ ਬੇਟਾ, ਹੁਣ ਜੇ ਆਪਾਂ ਪੂਰਾ ਟਾਈਮ ਨਹੀਂ ਦੇਵਾਂਗੇ ਤਾਂ ਫਿਰ ਹੁਣ ਜੇ ਤੁਸੀਂ ਨੌਕਰੀਆਂ ਤੇ ਜਾਂਦੇ ਹੋ, ਜੇ ਪੂਰਾ ਵਕਤ ਨਹੀਂ ਦੇਵੋਗੇ ਤਾਂ ਕੀ ਹੋਊਗਾ ਬੇਟਾ? ਹਾਂਜੀ, ਕਿਸੇ ਤੁਸੀਂ ਵੇਲੇ ਹੁਣ ਰੋਟੀ ਬਣਾਉਣੀ ਹੈ, ਤੁਹਾਨੂੰ ਪਤਾ ਹੈ ਰੋਟੀ ਬਣਾਉਣ ਵਾਸਤੇ ਕਿੰਨਾ ਵਕਤ ਚਾਹੀਦਾ ਹੈ। ਜੇ ਤੁਸੀਂ ਕਹੋ ਕਿ ਮੈਂ 2 ਮਿੰਟਾਂ 'ਚ ਬਣਾ ਲੂੰਗੀ, ਬਣੂਗੀ 2 ਮਿੰਟਾਂ 'ਚ ਰੋਟੀ ਬੇਟਾ? ਨਹੀਂ। ਤਾਂ ਫਿਰ ਬੇਟਾ ਹਰੇਕ ਚੀਜ਼ ਦਾ ਇੱਕ ਦਾਇਰਾ ਹੁੰਦਾ ਹੈਗਾ। ਬੱਚਾ ਕਵੇ ਜੀ ਮੈਂ 10 ਮਿੰਟ ਸਕੂਲ ਜਾ ਕੇ ਹਾਜ਼ਰੀ ਲਾ ਕੇ ਆ ਜਾਣੀ ਹੈ, ਤਾਂ ਕੁਝ ਸਿੱਖੂਗਾ ਬੇਟਾ? ਨਹੀਂ। ਤਾਂ ਫਿਰ ਬੇਟਾ ਆਪਾਂ ਉਸ ਦਾਇਰੇ ਦੇ ਵਿੱਚ ਚੱਲ ਕੇ ਉਹਨਾਂ ਵਕਤ ਤਾਂ ਜੋ ਸਾਨੂੰ ਦੱਸਿਆ ਗਿਆ ਉਹਨਾਂ ਤਾਂ ਕੱਢਣਾ ਪਊਗਾ ਬੇਟਾ। ਹਾਂਜੀ, ਜਦੋਂ ਪਾਠ ਤੇ ਬੈਠਦੇ ਆ ਨਾ, ਪੂਰਾ ਟਾਈਮ ਜਦੋਂ ਅਲਰਟ ਹੁੰਦੇ ਆ, ਉਦੋਂ ਧਿਆਨ ਸਾਰਾ ਬਾਹਰ ਭਟਕਦਾ ਰਹਿੰਦਾ ਆ। ਜਦੋਂ ਜਦੋਂ ਬੈਠੇ ਹੁੰਦੇ ਆ, ਫਿਰ ਜਦੋਂ ਉੱਠਦੇ ਆ ਏਦਾਂ ਲੱਗਦਾ ਵੀ 3 ਘੰਟੇ ਹੋ ਗਏ ਤੇ ਸਿਮਰਨ ਹੀ ਕਰਦੇ ਰਹੇ, ਭਜਨ ਲਈ ਟਾਈਮ ਨਹੀਂ ਨਿਕਲਿਆ, ਮਤਲਬ ਸੁੱਤੇ ਹੀ ਰਹਿ ਗਏ। ਏਦਾਂ ਹੋ ਬੇਟਾ ਜਾਂਦਾ। ਪਹਿਲੀ ਗੱਲ ਤਾਂ ਪਰਖਾਂ ਵਿੱਚ ਨਾ ਪਾਓ। ਆਪਾਂ ਨਹੀਂ ਪਰਖ ਕਰਨੀ। ਮਹਾਰਾਜ ਜੀ ਕੀ ਕਿਹਾ ਕਰਦੇ ਸੀ? ਮਨ ਲੱਗੇ ਜਾਂ ਨਾ ਲੱਗੇ ਤੁਸੀਂ ਬੈਠੋ। ਜੇ ਆਪਾਂ ਬੈਠਣ ਦੀ ਆਦਤ ਪਾ ਲਵਾਂਗੇ ਬੇਟਾ, ਆਪਣੇ ਆਪ ਮਨ ਵੀ ਲੱਗਣਾ ਸ਼ੁਰੂ ਹੋ ਜਾਊਗਾ। ਪਹਿਲਾਂ ਬੈਠਣ ਦੀ ਤਾਂ ਆਦਤ ਪਾਈਏ ਬੇਟਾ। ਹੁਣ ਉਹੀ ਕਹਿੰਦੇ, ਬੱਚਾ ਕਹਿੰਦਾ ਮੇਰਾ ਮਨ ਨਹੀਂ ਲੱਗਦਾ, ਤੁਸੀਂ ਕੀ ਕਹੋਗੇ? ਨਾ ਜਾ ਸਕੂਲ। ਤੁਸੀਂ ਭਾਵੇਂ ਉਹਨੂੰ ਸਮਝਾਓਗੇ, ਕੰਨ ਖਿੱਚੋਗੇ ਪਿਆਰ ਦੇ ਨਾਲ, ਉਹਨੂੰ ਸਕੂਲ ਭੇਜੋਗੇ ਨਾ। ਜਦੋਂ ਉਹਨੂੰ ਆਦਤ ਪੈ ਜਾਊਗੀ, ਲੱਜ਼ਤ ਆਣੀ ਸ਼ੁਰੂ ਹੋ ਜਾਊਗੀ, ਆਪਣੇ ਆਪ ਜਾਊ ਸਕੂਲ। ਬੈਠਣ ਦੀ ਆਦਤ ਪਾਓ ਬੇਟਾ। ਔਰ ਬੇਟਾ ਸਿਮਰਨ ਤਾਂ ਸਿਰਫ ਸ਼ੁਰੂਆਤ ਹੈ। ਜਿੰਨਾ ਚਿਰ ਭਜਨ ਤੇ ਨਹੀਂ ਬੈਠਾਂਗੇ, ਹੁਣ ਤੁਸੀਂ ਸਬਜ਼ੀ ਨੂੰ ਸਾਫ਼ ਕਰ ਲਿਆ, ਸਬਜ਼ੀ ਕੱਟ ਲਈ, ਪਰ ਸਬਜ਼ੀ ਬਣਾਈ ਨਹੀਂ ਗਈ, ਤੇ ਖਾਊਗਾ ਕੌਣ? ਹਾਂਜੀ, ਏਦਾਂ ਹੀ ਮਤਲਬ ਜਦੋਂ ਬੈਠਦੇ ਆ ਤਾਂ ਏਦਾਂ ਲੱਗਦਾ ਵੀ ਸਾਰਾ ਮਤਲਬ ਸਾਡਾ ਟਾਈਮ ਵੇਸਟ ਹੋ ਗਿਆ, ਵੀ ਆਪਾਂ ਤਾਂ ਭਜਨ ਤੇ ਟਾਈਮ ਹੀ ਨਹੀਂ ਦੇ ਪਾ ਰਹੇ। ਨਹੀਂ ਬੇਟਾ, ਵੇਸਟ ਤਾਂ ਕੁਝ ਵੀ ਨਹੀਂ ਹੁੰਦਾ। ਹਰੇਕ ਚੀਜ਼, ਹਰੇਕ ਸੋਚ, ਹਰੇਕ ਕਦਮ ਗਿਣਤੀ ਚ ਆਉਂਦਾ ਹੈਗਾ, ਮਗਰ ਭਜਨ ਤੇ ਜ਼ਰੂਰ ਨਾਲ ਬੈਠਿਆ ਕਰੋ। ਹਾਂਜੀ, ਠੀਕ ਹੈ ਬਾਬਾ ਜੀ। ਦਿਆ ਮੇਰੇ ਭਰੇ ਹੱਥ ਰੱਖਿਓ ਸਾਡੇ ਸਾਰੀ ਸੰਗਤ ਤੇ, ਸਾਰਿਆਂ ਤੇ। ਥੈਂਕ ਯੂ ਬਾਬਾ ਜੀ। Baba Ji, Radha Swami. Baba Ji, thank you very much for this opportunity. I just want to ask you a question that life में कभी कभी ऐसी सिचुएशन आती है जब हम सच बोलते हैं या सही बोलते हैं, लेकिन फिर भी कभी कभी हमें गलत ठहराया जाता है। ऐसी सिचुएशन में क्या करना चाहिए? अगर हम चुप हो जाते हैं तो सामने वाले का कभी एटीट्यूड और ईगो बहुत बढ़ जाता है, और इसमें मैं बहुत नर्वस हो जाती हूँ। प्लीज गाइड मी। बेटा देखो, हमने अपनी जिम्मेवारी निभानी है। यहाँ गलत क्या है, सही क्या है,
हमने क्यों परख करनी है बेटा? आप जो आप सोचती हैं वो सामने रख दो, वो मानता है नहीं मानता है, बात खत्म हो गई बेटा। आप अपना पहलू सामने रख दो, मगर उसके बाद बात को छोड़ दो। अब अगर हम जोर लगा के लड़ाई झगड़ा करके बैठ जाएंगे, घर में हार्मनी खत्म हो जाएगी, तो उसमें क्या फायदा मिला बेटा हमें? जी बाबा जी। सो ये एक ईगो पॉइंट होता है। हमने ये देखना है कि हमारे ऊपर बोझ ना उठे बेटा। जी बाबा जी। बाबा जी, दूसरा जब लास्ट ईयर आप आने वाले थे, तब एक क्वेश्चन था जो मेरे हस्बैंड ने बोला था पूछने को, कि जो 5 विकार हैं, काम, क्रोध, लोभ, मोह, अहंकार, इसमें से काफ़ी वो कंट्रोल करने की कोशिश करते हैं, लेकिन एक विकार उनको बहुत परेशान करता है, तो वो उसके लिए मदद माँगते हैं। बेटा हर एक चीज में ना वो एक अंग्रेजी की कहावत है कि रोम एक दिन में नहीं बना था, हाँ जी। घर एक दिन में नहीं बन जाता। एक एक ईंट रख के हम इमारत बनाते हैं। तो बेटा हम जब परमार्थ में आते हैं, हम सोचते हैं कि शुरू से ही हम बिल्कुल ही सब कुछ छोड़ के संत बन के बैठ जाएंगे, हमारे से निभाया नहीं जाएगा। तो इसलिए बेटा हर वक्त ध्यान दो कि क्या करना है। हम नन्ना लेके शुरू करते हैं, तो जब आप भजन सिमरन करोगे अंदर से मिठास आएगी, ये बाकी चीजें पीछे हटनी शुरू हो जाएंगी। तो अगर आप नन्ना लेके चलोगे, वो एक ऐसा रिएक्शन होता है, उतना जोर पकड़ के हम वैसे ही उसी जगह पे पहुंच जाते हैं। तो भजन सिमरन करें, थोड़ा सा आप अपने आपको थोड़ा सा डिसिप्लिन में रखें, बैलेंस रखें और आहिस्ता आहिस्ता आगे बढ़ें। बाबा जी, मेरी मदर्स को जो आपने हेल्प करी है, उसके लिए आपको बहुत-बहुत थैंक यू, और मेरी सब मदर्स की तरफ से आपको बहुत-बहुत राधा स्वामी, और प्लीज दया भरा हाथ सबके ऊपर बनाए रखना बाबा जी। राधा स्वामी। Radha Swami Babaji, this is a question from someone who couldn't be here today. She says, when doing Simran, most times I feel that I go through a trance, and when I wake up, I feel lighter. Maybe it could be a dream state, or could you please explain, Babaji? Is this right, or what should I do? Beta, when our consciousness starts rising, initially we are not aware of what is happening. So some people think that they have gone to sleep. Some people think that I've entered a vacuum. Now, this is part of progress. So initially, you will not know what is happening, and then you will get into the state of increased awareness. So I don't think so we should analyze. We should just keep on doing it, enjoy our meditation, and the more we enjoy it, the more the consciousness will rise. Just one more question as well. She also asks, during Simran, I can hear sound and it makes me feel better. Can I give more time to bhajan than Simran? Definitely. The purpose is that you should be able to hear the sound 24 hours of the day. So, but at the moment, our attention is scattered. So as we do our Simran, as our attention starts converging at the eye center, you will start hearing the Shabad behind. Now, but that Shabad is not strong enough. So if you switch at that moment, after some time it goes away, then you'll end up just switching to and fro. But when it is strong enough and when it is staying there for long periods of time, you start increasing your time of bhajan. Okay. Thank you, Babaji. ਰਾਧਾ ਸਵਾਮੀ ਬਾਬਾ ਜੀ। ਬਾਬਾ ਜੀ ਹਜੂਰ ਮਹਾਰਾਜ ਜੀ ਕੋਲੋਂ ਬਖਸ਼ਿਸ਼ ਹੋਈ ਸੀ 88 ਦੇ ਵਿੱਚ। ਉਦੋਂ ਤੋਂ ਲੈ ਕੇ ਹੁਣ ਤੱਕ ਉਹਨਾਂ ਦੀ ਦਇਆ ਨਾਲ, ਆਪ ਜੀ ਦੀ ਕਿਰਪਾ ਨਾਲ ਬਹੁਤ ਅੱਛਾ ਚੱਲ ਰਿਹਾ। ਭਜਨ ਸਿਮਰਨ ਤੇ ਜਦੋਂ ਸਵੇਰ ਨੂੰ ਬੈਠੀ ਦਾ ਨਾ, ਐਕਟਿਵ ਹੋ ਕੇ ਕਾਫੀ ਵਗੈਰਾ ਪੀ ਕੇ ਪੂਰੀ ਤਿਆਰੀ ਦੇ ਨਾਲ ਬੈਠੀ ਦਾ, ਘੰਟਾ 1.5 ਘੰਟਾ ਬੈਠਣ ਤੋਂ ਬਾਅਦ ਬਾਬਾ ਜੀ ਫਿਰ ਪਤਾ ਨਹੀਂ ਕਿੱਧਰ ਚਲੇ ਜਾਂਦਾ, ਧਿਆਨ ਨੀਂਦ ਵਿੱਚ ਚਲੇ ਜਾਂਦਾ ਸਰ ਜੀ। ਬੇਟਾ ਮੈਂ ਪਹਿਲਾਂ ਵੀ ਬੇਨਤੀ ਕੀਤੀ ਨਾ ਕਿ ਸਾਨੂੰ ਨਹੀਂ ਪਤਾ ਕਿ ਨੀਂਦ ਵਿੱਚ ਚਲੇ ਜਾਂਦਾ ਜਾਂ ਕਿੱਧਰ ਚਲੇ ਜਾਂਦਾ ਹੈ। ਠੀਕ ਹੈ, ਮਨ ਆਦਤ ਤੋਂ ਮਜਬੂਰ ਹੈਗਾ।
ਜਿਹੋ ਜਿਹੀਆਂ ਵੀ ਆਦਤਾਂ ਪਈਆਂ ਹੋਈਆਂ ਮਨ ਨੇ ਉਸੇ ਤਰ੍ਹਾਂ ਚੱਲਣਾ। ਹੁਣ ਸਾਰੀ ਉਮਰ ਆਪਾਂ ਮਨ ਨੂੰ ਕਦੇ ਵੀ ਇੱਕ ਚੀਜ਼ ਦੇ ਉੱਤੇ ਨਹੀਂ ਟਿਕਾਇਆ। ਅੱਜ ਕੱਲ ਤਾਂ ਵੈਸੇ ਵੀ ਬੱਚੇ ਮਲਟੀਟਾਸਕਿੰਗ ਕਰਦੇ ਹੋਏ ਇੱਕ ਪਾਸੇ ਕੰਪਿਊਟਰ ਖੁੱਲ੍ਹਾ ਹੈ, ਦੂਜੇ ਪਾਸੇ ਹੱਥ ਵਿੱਚ ਸੈੱਲਫੋਨ ਫੜਿਆ ਹੋਇਆ ਹੈ, ਟੀਵੀ ਔਨ ਹੈਗਾ, ਪਤਾ ਨਹੀਂ ਕੀ ਕੁਝ ਚੱਲਦਾ ਰਹਿੰਦਾ ਹੈਗਾ। ਸੋ ਬੇਟਾ ਇਹ ਆਪਾਂ ਖਿਆਲ ਨੂੰ ਇਕਾਗਰ ਕਰਨ ਦੀ ਆਦਤ ਪਾਣੀ ਹੈ ਜੋ ਇਸ ਵਕਤ ਆਪਣੇ ਹੈ ਨਹੀਂ ਗੀ। ਸੋ ਸਿਮਰਨ ਦਾ ਮਤਲਬ ਹੀ ਇਹ ਹੈ ਇਕਾਗਰਤਾ, ਔਰ ਜਿਵੇਂ ਜਿਵੇਂ ਇਕਾਗਰਤਾ ਆਊਗੀ ਬਾਕੀ ਸਭ ਕੁਝ ਆਪਣੇ ਆਪ ਹੋਊਗਾ ਬੇਟਾ। ਪਰਖਾਂ ਵਿੱਚ ਨਾ ਪਾਓ। ਆਪਾਂ ਕਿਹਾ ਸੀਗਾ, ਆਪਾਂ ਇੱਕ ਵਾਅਦਾ ਕੀਤਾ ਸੀ ਕਿ ਜੀ ਅਸੀਂ ਬੈਠਾਂਗੇ, ਤੁਸੀਂ ਆਪਣਾ ਵਾਅਦਾ ਪੂਰਾ ਕਰੋ, ਬਾਕੀ ਮਹਾਰਾਜ ਜੀ ਆਪਣਾ ਕਰਨਗੇ। ਬਿਲਕੁਲ ਸਰ ਜੀ, ਬਿਲਕੁਲ ਠੀਕ ਹੈ ਜੀ, ਥੈਂਕ ਯੂ ਬਾਬਾ ਜੀ। Radha Swami Babaji. Babaji, I'm newly married and would eventually like to start a family. But with all the certainty around, especially the past year, what we've all faced, I'm very fearful of what the future of my child would be. Could I please have your thoughts on this? Beta, as I said in the beginning, when hasn't there been disease in this creation? When haven't there been wars in this creation? Now, today we are more aware of it because of the media. But this has always been there. And we have brought it upon ourselves. So now when you want to start a family, that's between you and your spouse. What you want to do is entirely a personal matter. But don't try and preempt and plan and think that with your planning things will happen. You see, we have to submit to his planning. We can only think that, this might be good for me, this might be beneficial for me, but the end, it's what he wants. No? We have to learn to stay in his will. Thank you, Babaji Radhaswami. Babaji Radhaswami. I have always been taught to love and treat everyone like family. Yet there are some who don't value that. And when they do something wrong, you'll always hear God is watching or karma is there. But how do you cope in a worldly scenario where, it happens all the time? Beta, most pain comes from expectation, beta. We expect too much from everybody. Now, are we able to fulfill everybody's expectation of us? And if we can't fulfill, neither can they, beta. You have to see what is your objective. You keep that objective in front of you, you fulfill your responsibility. You are not responsible for other people. Now, whether they are good, they are bad, they reciprocate, they appreciate, it shouldn't make a difference to us, beta. I know we are human beings, it does make a difference, but we have to strengthen ourselves. That we should not lose our objectivity. You do the right thing, you fulfill your responsibility. Your peace of mind comes from your actions, not from others' actions. Don't make yourself so weak that you are going to get responsible for everybody else's actions. बाबा जी राधा स्वामी जी, बाबा जी मैं बहुत कोशिश कर दी आ भजन सिमरन करन दी, पर मैं बहुत वार आप जी दे दया दे नाल आप मैनू हिम्मत भी दिंदे हो, पर मैनू पता नहीं लगदा बैठे बैठे भी मैं बैठी हाँ ਜਾਂ ਕੀ ਕਰ ਰਹੀ ਹਾਂ ਜਾਂ ਕਿੱਥੇ ਤੁਰੀ ਫਿਰਦੀ ਹਾਂ। ਬਾਬਾ ਜੀ ਮੇਰੀ ਹੈਲਪ ਕਰੋ ਪਲੀਜ਼। ਬੇਟਾ ਪਰਖਾਂ ਵਿੱਚ ਨਹੀਂ ਪੈਣਾ, ਤੁਸੀਂ ਪਰਖਾਂ ਵਿੱਚ ਪੈ ਜਾਂਦੇ ਹੋ। ਕਿੱਥੇ ਪਹੁੰਚੇ ਆ, ਕੀ ਹੋ ਰਿਹਾ ਹੈ, ਕੀ ਨਹੀਂ ਹੋ ਰਿਹਾ, ਆਪਾਂ ਕੀ ਲੈਣਾ ਕੀ ਹੋ ਰਿਹਾ। ਆਪਾਂ ਤਾਂ ਉਹਨਾਂ ਦੇ ਹੁਕਮ ਦੀ ਪਾਲਣਾ ਕਰਨੀ ਹੈ ਬੇਟਾ। ਮਹਾਰਾਜ ਜੀ ਦਾ ਹੁਕਮ ਸੀ ਕਿ ਭਜਨ ਸਿਮਰਨ ਕਰੋ, ਆਪਾਂ ਭਜਨ ਸਿਮਰਨ ਕਰਨਾ, ਬਾਕੀ ਫਿਰ ਉਹਨਾਂ ਦੀ ਜ਼ਿੰਮੇਵਾਰੀ ਹੈ। ਜੇ ਪਰਖ ਕਰਾਂਗੇ ਤਾਂ ਆਪਣੀ ਕਰਨੀ ਤਾਂ ਮਿਲੂਗਾ, ਸਾਡੀ ਕਰਨੀ ਇੰਨੀ ਹੋ ਨਹੀਂ ਸਕਦੀ। ਸੋ ਆਪਾਂ ਕਾਹਨੂੰ ਪਰਖ ਕਰਨੀ ਹੈ ਬੇਟਾ, ਕਾਹਨੂੰ ਗਿਣਤੀਆਂ 'ਚ ਪੈਣਾ ਆਪਾਂ। ਹਾਂਜੀ ਬਾਬਾ ਜੀ। ਬਾਬਾ ਜੀ ਇੱਕ ਵਾਰ ਕਈ ਵਾਰੀ ਮੇਰਾ ਮਨ ਇੰਨਾ ਉਦਾਸ ਹੋ ਜਾਂਦਾ ਹੈ ਨਾ ਵੀ ਮੈਂ ਏਦਾਂ ਫੀਲ ਕਰਦੀ ਮੈਂ ਇਕੱਲੀ ਆ। ਫਿਰ ਮੈਂ ਸੋਚਦੀ ਹਾਂ ਵੀ ਮੈਂ ਬੈਠ ਜਾਵਾਂ ਭਜਨ ਸਿਮਰਨ ਕਰਾਂ, ਤਾਂ ਉਸ ਤੋਂ ਬਾਅਦ ਮੈਨੂੰ ਮੇਰੇ ਮਨ ਨੂੰ ਬਹੁਤ ਸਕੂਨ ਮਿਲਦਾ ਹੈ।
ਤੇ ਮੈਂ ਸੋਚਦੀ ਹਾਂ ਮੈਂ ਕਿਉਂ ਆਪਣੇ ਆਪ ਨੂੰ ਇਕੱਲੀ ਫੀਲ ਕਰਦੀ ਹਾਂ, ਜਦ ਕਿ ਤੁਸੀਂ ਤਾਂ ਹਮੇਸ਼ਾ ਮੇਰੇ ਨਾਲ ਰਹਿੰਦੇ ਹੋ। ਬੇਟਾ ਇਹ ਭਰਮ ਹੈ ਇਨਸਾਨਾਂ ਦਾ ਕਿ ਸਾਡੇ ਨਾਲ ਕੋਈ ਹੈ। ਇਨਸਾਨ ਕੱਲਾ ਆਇਆ ਸੀ, ਕੱਲਾ ਜਾਣਾ। ਆਪਾਂ ਜਿੰਨਾ ਮਰਜ਼ੀ ਇੱਕ ਦੂਜੇ ਨੂੰ ਜਿਤਾਈ ਜਾਈਏ, ਜਿੰਨੇ ਮਰਜ਼ੀ ਰਿਸ਼ਤੇ ਜੋੜੀ ਜਾਈਏ, ਅਸਲੀਅਤ ਇਹੀ ਹੈ। ਔਰ ਜਿੰਨੀ ਛੇਤੀ ਸਾਨੂੰ ਇਸ ਚੀਜ਼ ਦਾ ਅਹਿਸਾਸ ਹੋਊਗਾ ਨਾ ਕਿ ਸਾਥ ਸਿਰਫ ਇੱਕ ਨਿਭਾ ਸਕਦਾ, ਹੋਰ ਨਹੀਂ ਨਿਭਾ ਸਕਦੇ। ਸੱਜਣ ਸਈ ਨਾਲ ਮੈਂ ਚੱਲਦਿਆਂ ਨਾਲ ਚੱਲਣ, ਜਿੱਥੇ ਲੇਖਾ ਮੰਗੀਏ ਤਿੱਥੇ ਖੜੇ ਦਿਸਣ। ਸੱਜਣ ਉਹੀ ਹੈ ਜਿਹੜਾ ਜ਼ਰੂਰਤ ਦੇ ਵਕਤ ਨਾਲ ਖੜਿਆ ਹੁੰਦਾ। ਬਾਕੀ ਜਿੰਨੇ ਵੀ ਰਿਸ਼ਤੇ ਹੈ ਉਹ ਲੋੜਾਂ ਦੇ ਨਾਲ ਜੁੜੇ ਹੋਏ ਆ ਬੇਟਾ, ਸਵਾਰਥ ਦੇ ਨਾਲ ਜੁੜੇ ਹੋਏ ਆ। ਸਵਾਰਥ ਖਤਮ ਹੋ ਜਾਂਦਾ ਹੈ, ਬੱਚਾ ਆਪਣੇ ਬਾਪ ਦੀ ਪਹਿਚਾਣ ਨਹੀਂ ਕਰਦਾ। ਪਰ ਬਾਬਾ ਜੀ ਇਹ ਉਦਾਸੀ ਕੀ ਚੀਜ਼ ਹੈ? ਚੰਗੀ ਚੀਜ਼ ਬੇਟਾ ਹੈ? ਇਹੀ ਤਾਂ ਵਿਰਹ ਹੈ ਬੇਟਾ। ਵਿਰਹ ਆਖੀਏ, ਵਿਰਹ ਤੂੰ ਸੁਲਤਾਨ। ਥੈਂਕ ਯੂ ਬਾਬਾ ਜੀ, ਤੁਸੀਂ ਸਭ ਕੁਝ ਦਿੱਤਾ। ਆਪਣੇ ਬੱਚਿਆਂ ਨੂੰ ਆਪਣੇ ਚਰਨਾਂ 'ਚ ਲਾਈਓ। ਬਾਬਾ ਜੀ ਮੈਂ ਬਹੁਤ ਵਾਰ ਸੋਚਦੀ ਹਾਂ ਕਿ ਜੇ ਤੁਸੀਂ ਸਾਡਾ ਹੱਥ ਨਾ ਫੜਿਆ ਹੁੰਦਾ ਤਾਂ ਅਸੀਂ ਪਤਾ ਨਹੀਂ ਕੀ ਗਲਤ ਕਰਨਾ ਸੀ। ਬਾਬਾ ਜੀ ਥੈਂਕ ਯੂ, ਤੁਹਾਡਾ ਬਹੁਤ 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 ਥੈਂਕ ਯੂ ਬਾਬਾ ਜੀ। ਸੋਹਣ ਬਾਬਾ ਜੀ ਤੁਹਾਡੀ ਦਇਆ ਦੇ ਨਾਲ ਬਹੁਤ ਕੁਝ ਮਿਲਿਆ, ਸਭ ਕੁਝ ਮਿਲਿਆ ਜੀ। ਪਰਿਵਾਰ ਵੀ ਬਹੁਤ ਵਧੀਆ ਜੀ। ਔਰ ਜੋ ਅਸਲ ਕਮਾਈ ਭਜਨ ਸਿਮਰਨ ਦੀ ਕਮਾਈ ਆ, ਉਹਦੇ ਵਿੱਚ ਬਹੁਤ ਕਮੀਆਂ ਨੇ ਜੀ, ਉਹ ਦੂਰ ਕਰਨ ਦੇ ਵਿੱਚ ਮੇਰੀ ਹੈਲਪ ਕਰੋ ਜੀ। ਬੇਟਾ ਆਪਾਂ ਆਪਣੇ ਵੱਲੋਂ ਕਸਰ ਨਹੀਂ ਛੱਡਣੀ ਬੇਟਾ। ਆਪਾਂ ਮਾਲਕ ਦੇ ਅੱਗੇ ਝੂਠੇ ਨਹੀਂ ਪੈਣਾ। ਆਪਾਂ ਇੰਨਾ ਕਹਿ ਸਕੀਏ, ਜੇ ਆਪਾਂ ਇਹ ਸੋਚਦੇ ਹਾਂ ਕਿ ਸਾਡੀ ਕਰਨੀ ਦੇ ਨਾਲ ਹੋਊਗਾ, ਕੁਝ ਨਹੀਂ ਹੋ ਸਕਦਾ। ਸੋ ਆਪਾਂ ਤਾਂ ਬਰਤਨ ਨੂੰ ਸਾਫ਼ ਰੱਖਣਾ। ਜੇ ਆਪਣਾ ਬਰਤਨ ਸਾਫ਼ ਹੋਊਗਾ ਤਾਂ ਹੀ ਉਹਦੇ ਵਿੱਚ ਆਪਾਂ ਦਇਆ ਨੂੰ ਸੰਭਾਲ ਸਕਾਂਗੇ ਬੇਟਾ। ਸੋ ਸਾਡਾ ਫਰਜ਼ ਹੈ ਕਿ ਅਸੀਂ ਆਪਣਾ ਬਰਤਨ ਸਾਫ਼ ਰੱਖੀਏ, ਉਹਦਾ ਫਰਜ਼ ਹੈ ਕਿ ਉਹ ਭਰੂਗਾ। ਆਪਾਂ ਆਪਣਾ ਫਰਜ਼ ਨਿਭਾਈਏ, ਉਹ ਆਪਣਾ ਨਿਭਾਊਗਾ ਬੇਟਾ। ਠੀਕ ਹੈ ਬਾਬਾ ਜੀ, ਤੁਸੀਂ ਦਇਆ ਕਰਨੀ ਕਰੋ ਭਾਈ। ਥੈਂਕ ਯੂ ਬਾਬਾ ਜੀ। Radha Swami Babaji. Babaji, this is not my question actually. Somebody told me to ask. उनका सवाल है बाबा जी, सत्संगों में अक्सर हम सुनते हैं कि मन को टिकाने के लिए ज़बान से सिमरन नहीं करना चाहिए, मन से सिमरन करना चाहिए। उसके लिए हम क्या करें कि हम ज़बान से सिमरन छोड़कर मन से सिमरन करें? बेटा आदत के ऊपर निर्भर है। शुरुआत जुबान से ही होगी और जैसे जैसे उस चीज की आदत पड़ जाएगी ना, फिर मन उस चीज को उठा लेता है। तो ये भी एक दौर है जिससे हमने आगे बढ़ना है। सो जितना चिर मन नहीं उठाता आप करते जाए, और जब आदत पड़ जाएगी फिर देखेंगे कि अपने आप मन उस चीज को दोहराई जाएगा। उसके लिए कोई बस खाली सारा दिन दोहराते नहीं जबान से, फिर ऑटोमेटिक प्रैक्टिस मेक्स परफेक्ट। ਸਮੀ ਬਾਬਾ ਜੀ ਅਸੀਂ ਕਈ ਵਾਰੀ ਦੇਖਦੇ ਹਾਂ ਕਿਸੇ ਬੰਦੇ ਨੂੰ ਬਹੁਤ ਤਕਲੀਫ ਹੁੰਦੀ ਆ, ਆਪਾਂ ਕਹਿੰਦੇ ਇਹਦੇ ਪਿਛਲੇ ਕਰਮ ਆ, ਤੇ ਕਈ ਵਾਰੀ ਹਸਪੀਟਲ 'ਚ ਬੰਦਾ ਹੁੰਦਾ ਕਹਿੰਦਾ ਇਹਨੇ ਕਰਮ ਆਪਣੇ ਸਾਰੇ ਭੁਗਤ ਕੇ ਜਾਣੇ ਆ। ਜਦੋਂ ਉਹਨੇ ਕਰਮ ਭੁਗਤ ਕੇ ਜਾਣੇ ਆ ਤੇ ਫਿਰ ਪਿਛਲੇ ਕਰਮਾਂ ਦਾ ਕੀ ਹਿਸਾਬ ਕਿਤਾਬ ਰਹਿ ਜਾਂਦਾ? ਬੇਟਾ ਹੁਣ ਡਿਪੈਂਡ ਕਰਦਾ, ਜੇ ਕਰਮ ਜ਼ਿਆਦਾ ਤਾਂ ਬਾਰ-ਬਾਰ ਆਣਾ ਪਊਗਾ ਉਹਨਾਂ ਨੂੰ ਖਾਤਮਾ ਦੇਣ ਵਾਸਤੇ। ਦੇਖੋ ਤੁਸੀਂ ਬੈਂਕ ਤੋਂ ਪੈਸੇ ਲੈਂਦੇ ਆ, ਪੈਸੇ ਵਾਪਸ ਕਰਨੇ ਆ ਕਿ ਨਹੀਂ ਕਰਨੇ? ਜਿੰਨਾ ਚਿਰ ਪੈਸੇ ਵਾਪਸ ਨਹੀਂ ਕਰੋਗੇ ਅਕਾਊਂਟ ਨਹੀਂ ਬੰਦ ਹੋਊਗਾ। ਹੁਣ ਜੇ ਪੈਸੇ ਇੰਨੇ ਲੈ ਲਏ ਤਾਂ ਫਿਰ ਤਾਂ ਸਾਲਾਂ ਸਾਲ ਚੱਲਦਾ ਰਹੂਗਾ ਉਹ। ਜੇ ਥੋੜੇ ਲਿੱਤੇ ਆ ਔਰ ਉਹਦੇ ਨਾਲ ਸੂਦ ਵੀ ਦੇਣਾ ਪੈਂਦਾ ਹੈਗਾ। ਸੋ ਉਸੇ ਤਰ੍ਹਾਂ ਬੇਟਾ ਜੈਸੀ ਕਰਨੀ ਵੈਸੀ ਭਰਨੀ, ਇਹ ਤਾਂ ਸਾਡੀ ਕਰਨੀ ਦਾ ਨਤੀਜਾ ਹੈ ਨਾ। ਕਰਮ ਜੋ ਕਰੇਗਾ ਤੂੰ ਵਹੀ ਫਿਰ ਭੋਗਣਾ ਭਰਨਾ। ਬਾਣੀ 'ਚ ਆਪਾਂ ਪੜ੍ਹਦੇ ਆ, ਕਰਮ ਆਪੋ ਆਪਣੀ ਕੇ ਨੇੜੇ ਕੇ ਦੂਰ। ਸੋ ਇਹ ਭੁਗਤਾਨ ਹੈ ਬੇਟਾ। ਠੀਕ ਹੈ ਬਾਬਾ ਜੀ, ਰਾਜ ਸਮੀ ਬਾਬਾ ਜੀ।